अगर आप एक जरूरी ऐलान सुनिए, चाचा मेर भी जो के कदा इलाही से गुम हो गया है, जिस साहब को मिले वो बराए मेहरबानी मोहल्ला इकबाल टाउन नस्त सकीन मोड़ मकान नंबर 774 बटा 3 में पहुंचा के शुक्रिया का मौका दे। एक नजर से देख के तो खलो जा करो पता नहीं लग रहा था छह महीने का बच्चा पिछे पे है। इन्हें ऐसी मिसकाल मारी बच्चा दीवार क्या बचे मेरे बच्चे ही टेंशन पी अपनी चाचा निकल आया मैं हार गया। मैं लोगों ने मैं अपने नंबर दो। अच्छा जी,
اور اللہ دے بندے او ایڈا بل میں کتھوں بھراں باہر نکل کے نہیں مجھے مست ماحول میں جینے دو
ہس رہا ہے پارک کے اپنی بڑھی نے بیٹھے بندہ کہتا ہے اس میں پہلے پیسے مکری بعد چ بڑا جا پاؤنڈی آ یہ تو غلط فہمی نے اپنی بڑھی نے کہتا چلیے جان ہری مون مان مری وہ کہتی میں کپڑے دھونے اپنی بھن نو لے جا وہ بابا کتنے بابا بابا بن گیا دنیا کٹھی کر سنیا فون آ رہا میرا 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 تیرا فون سارے بوئر سٹ ہلو بھائی عظیم کون بول رہے وہ میں بوٹا بچیاں وہ بوٹا بچیاں والا کہڑا جی گھر جانے تھوڑی نماز تو بعد نماز تو بعد کہڑے بڑے لے چلے ہاں بوٹے سنا تھوڑی جی نیوی ہوئی اندر ہو گئے تھوڑا جہا ہو نہیں ہوگا باہر آ جاؤ باہر پریشان ہوئے دعا کر کے ضمانت ہوئے تو میرے پتا لگا اتنے کو بابا کہڑے بندے بابا بابا سادا اپنا جی بابا تیرا بچہ ہے میرا بچہ ہے فکر نہ کر یہ یا تو بابا تیرے بابا مان چاہیے بابا سا اپنا گھر کا جی بس یار بچیاں میری تو کسی نے گھر کام بن دیا جی بچیاں میری تلوار کو تیز دے اگ کو گرم دے جن پیسے منگن لگ پایا بچی نے کام بند ہی ہونا سی دعا کر کو کام میرا چل پہ بابے کو آئیے کام کروا بابے کو پہنچ فورن ابھی آ رہے یار بچیاں بند ہو گیا بوٹا بچیاں سر تھی لیا گاہک لے آؤ ہر قسم کا پارٹی میں لیا گا ادو اد تین دیا گیا سونے بابا ساڈا کامیاب کرا بابا سپر ایسی کہڑی گل کرے بابے کی گتی مشینی پٹ گئی اتنے کوئی بھی مریض آئے کوئی ملنا آئے اپنی بیوی دے کپڑے پا کے بازار چرن دیا میں کہ ایک ہی مینو کہ اج میں وہ سارے واقف پڑنے میں اپنی بڈی کی سلوار پا کر میں بہت بڈی کی سلوار پائی کہ اس طرح کتا نہیں پہنتا بھائی جی ہاں جی بھائی جی تسی پاکستانی سپر ہٹ فلم مولا جٹ ویکھی مولا جٹ پکی ہو گیا تھا اچھا جی مولا جٹ کنے نہیں ویکھی ممی ویکھی اسی نہیں ویکھی تے توں کیوں ویکھی وہ تسی مراسی ہو جا بھولے سنارے دے منڈے ہو اور تینوں پتہ ہی نہیں تسی سانوں پچھانے نہیں تسی دسو گے تے تاں ہی پتہ چلے گا بھائی جی دیوداس فلم ویکھی تسی یار دیوداس ویکھی میں اسی نہیں ویکھی تے توں کیوں ویکھی تسی سانوں پچھانے نہیں نہیں ہائے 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 پرسوں رات نو اپنے جدو تسی گھر گئے ہو آؤ نیرے دے وچوں تہاڈے گھروں کوئی بندہ نکلیا سی ہاں نکلیا سی نکلیا سی ہلے بھی نہیں پچھانے اچھا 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 او تسی سو ہاں او سورا میرا کندا ہتھاں چوں نکل گیا ہو
ਰਾਜਾ ਕੁੜੀਆਂ ਸ਼ਹਿਰ ਦੀਆਂ ਵੱਡੇ ਗੁਰੂਕਾਰ ਨੇ, ਬਲਕਿ ਇਹ ਗੁਰੂਕਾਰ ਨੀ, ਇਹਨਾਂ ਦੀ ਵਾਲਦਾ ਬੜੀ ਵੱਡੀ ਸਿੰਗਰ, ਇਹ ਤੇ ਪੈਦਾ ਹੀ ਨੀ ਸੀ ਹੁੰਦੇ। ਅੱਛਾ ਜੀ, ਅਖੀਰ ਇਹਨਾਂ ਦੀ ਵਾਲਦਾ ਨੇ ਇੱਕ ਗਾਣਾ ਗਾਇਆ ਤੇ ਤਾਂ ਪੈਦਾ ਹੋਇਆ, ਉਹਨੇ ਮੱਝੀ ਨੂੰ ਫੜ ਕੇ ਗਾਇਆ ਹੈ ਜਜ਼ਬਾ। ਚਲੋ ਭਾਈ ਜੀ, ਤੁਸੀਂ ਇਹ ਵੇਖੋ, ਹਾਂਜੀ, ਕੇਸੀ ਜੰਮੇ ਆ ਤੇ ਗਾਣੇ ਗਾਏ ਗਏ, ਹਾਂਜੀ, ਇਹ ਜਦੋਂ ਜੰਮੇ ਆ ਸਾਰਾ ਮਹੱਲਾ ਇਕੱਠਾ ਹੋ ਕੇ ਵੀ ਵਾਲ ਤੱਕ ਜਦੋਂ ਬੀਬੀ ਇਹ ਗੰਦ ਪਾਉਣਾ ਤੇ ਮਹੱਲਾ ਛੱਡ ਦਿੱਤੇ। ਉਹ ਤੈਨੂੰ ਕਿਹਾ ਬੱਚਾ ਜੰਮ ਤੂੰ ਢੈਰ ਨੂੰ ਅੱਗ ਲਾ ਦਿੱਤੀ ਆ, ਤੈਨੂੰ ਕਿਹਾ ਬੱਚਾ ਜੰਮ ਤੂੰ ਨੈਲਨ ਦੀ ਜੁੱਤੀ ਸਾੜ ਦਿੱਤੀ ਆ, ਉਹ ਤੈਨੂੰ ਕਿਹਾ ਬੱਚਾ ਜੰਮ ਤੂੰ ਕਾਲੀਆਂ ਮਿਰਚਾਂ ਜੰਮ ਦਿੱਤੀਆਂ, ਉਹ ਤੈਨੂੰ ਕਿਹਾ ਬੱਚਾ ਜੰਮ ਤੂੰ ਖਾਰਿਸ਼ ਵਾਲਾ ਕੁੱਤਾ ਜੰਮ ਦਿੱਤਾ, ਉਹ ਤੈਨੂੰ ਕਿਹਾ ਬੱਚਾ ਜੰਮ ਤੂੰ ਚਿੱਕੜ ਦਾ ਕੋਫਤਾ ਜੰਮ ਦਿੱਤਾ। ਸਾਡੇ ਚਾਰਜਰ ਨੂੰ ਕੁਛ ਨਾ ਕਹਿ, ਚੱਲ ਉੱਥੇ ਕਰਦਾ ਕੀ ਕ੍ਰਿਸਟੀਅਨ ਦਾ ਸਾਲਾ ਕਹਿ ਕੌਣ ਭਾਈ ਜੀ, ਤੁਸੀਂ ਸਾਨੂੰ ਪਛਾਣਿਆ? ਭਾਈ ਜੀ ਵਾਕਈ ਨੀ ਪਛਾਣਿਆ। ਤੁਸੀਂ ਸ਼ਾਹਰੁਖ ਖਾਨ ਦੀ ਫਿਲਮ ਡਾਊਨ ਵੇਖੀ? ਹਾਂ ਡਾਊਨ ਵੇਖੀ। ਅਸੀਂ ਨੀ ਵੇਖੀ ਤੇ ਤੂੰ ਇਹਨੂੰ ਡੈਂਗੀ ਹੋਇਆ, ਇਹਨੂੰ ਕਿਉਂ ਨੀ ਮਾਰਦਾ? ਇਧਰ ਨਾ ਕੋਈ ਬੱਚਾ ਹੋਇਆ ਨਾ ਵਿਆਹ, ਤੁਸੀਂ ਢੋਲਕੀ ਲੈ ਕੇ ਸਾਡੇ ਘਰ ਖੜ ਜਾਓ। ਲੈ ਮੌਲਾ ਦੀ ਜਾਤ, ਇਹ ਬੱਚਾ ਢੋਲਕੀ ਇਹਨਾਂ ਸਾਨੂੰ ਇਹਨਾਂ ਕੀ ਗੱਲ, ਅਸੀਂ ਮੌਸੀਕਾਰ ਮੌਸੀਕਾਰ ਵੱਡੇ ਚਿੜੀਆਂ ਫਿਲਮ ਵੇਖੀ ਜੇ? ਹਾਂਜੀ ਵੇਖੀ। ਵੇਖੀ ਜੇ? ਵੇਖੀ ਜੇ? ਹਾਂ ਵੇਖੀ। ਅਸੀਂ ਜੀ ਬਾਬਾ ਜੀ ਨੂੰ ਮਿਲਣ ਆਏ ਆ, ਬਾਬਾ ਜੀ ਨੂੰ ਮਿਲਣ ਆਏ, ਬਾਬਾ ਜੀ ਨੂੰ ਕਹਿਣ ਆਏ ਆ। ਕੀ ਕਹਿ ਰਹੇ ਹੋ? ਹੱਥ ਮਿਲਾ ਦਿਲ ਮੇਰਾ ਗੱਲ ਪੱਕੀ ਹੋ ਗਈ, ਹੱਥ ਮਿਲਾ ਦਿਲ ਮੇਰਾ ਗੱਲ ਪੱਕੀ ਹੋ ਗਈ। ਬਾਬਾ ਜੀ ਦੇ ਮਿਲਣੇ ਅਸੂਲ ਨੇ, ਸਾਨੂੰ ਸੂਲ ਨੇ ਖੇਡ ਪੈਣ ਕੇ ਬਾਬੇ ਨੇ। ਬਾਬਾ ਕੋ ਮਾਮੂਲੀ ਬਾਬਾ ਨਹੀਂ, ਜੋ ਮੂੰਹੋਂ ਕੱਢ ਰਿਹਾ ਕੰਮ ਹੋ ਰਹੇ ਨੇ ਤੜਾ ਤਾੜੇ, ਕਰੋੜਾਂ ਦੇ ਲੋਕਾਂ ਨੇ ਆਰਾਮ ਲੋ ਤੇਰੇ ਬਾਬੇ ਹੋਰਾਂ ਨੇ, ਗੁਸਤਾਖੀ ਨੀ ਕਰਨੀ, ਪਿੱਛੇ ਹੋ ਲੋ। ਆਏ ਕਿੱਥੋਂ? ਕਿੱਥੋਂ ਆਏ ਹੋ? ਆ ਰਹੇ ਨੇ ਬਾਬਾ ਜੀ, ਇੱਥੇ ਆਉਣਗੇ। ਬਾਬਾ ਜੀ ਬਾਬਾ ਜੀ ਆ ਰਹੇ, ਖੈਰ ਜੋ ਇਹਨੂੰ ਲੰਬੇ ਤੇ ਪਾਓ, ਮੇਰੇ ਬਾਬਾ ਦੇ ਵੇਖ ਲੈ, ਬਾਬਾ ਤਿਆਰ ਹੈ? ਦੱਸ ਬਾਬਾ ਤਿਆਰ ਹੈ? ਬਾਬਾ ਤਿਆਰ ਹੈ। ਕਿੱਦਾਂ ਹੌਸਲਾ ਤੂੰ ਬਾਬਾ ਤਿਆਰ ਨੀ ਵੇਖਦੇ? ਥੱਲੇ ਥੱਲੇ ਲੰਬੇ ਲੰਬੇ ਪੈ ਜਾਓ, ਲੰਬੇ ਲੰਬੇ। ਅੱਛਾ ਜੀ, ਆਪਣਾ ਬਾਬਾ ਲੇਡੀ ਸੇ ਲੰਬੇ ਲੰਬੇ ਲੰਬੇ। ਬਾਬੇ ਵੇਖੇ ਨਹੀਂ ਬਾਬਾ, ਤੁਸੀਂ ਸਹੀ ਤਰ੍ਹਾਂ ਵੇਖ ਕੇ ਵੇਖੀ ਦਾ ਵੇਖੇ ਬਾਬਾ। ਬਾਬਾ ਜੀ ਸਾਡੀ ਮੁਰਾਦ ਪੂਰੀ ਕਰੋ, ਸਾਡੀ ਆਪਣਾ ਕੋਈ ਖੁਆਇਸ਼ ਨਾ ਪੂਰੀ ਕਰੋ ਬਾਬਾ ਜੀ। ਕੀ ਚਾਹੁੰਦੇ ਹੋ ਬਾਬਾ ਜੀ? ਬਾਬੇ ਕੋਲੋਂ ਕੀ ਚਾਹੁੰਦੇ ਹੋ ਬਾਬਾ ਜੀ? ਪਹਿਲਾਂ ਬਾਬੇ ਕੋਲੋਂ ਡਾਂਸ ਸਿੱਖਣਾ ਚਾਹੁੰਦੇ ਹੋ? ਨਹੀਂ ਬਾਬਾ ਜੀ, ਕੀ ਬਾਬਾ ਜੀ ਪਹਿਲੇ ਕਿੱਥੇ ਹੁੰਦੇ ਸਨ? ਪਹਿਲੇ ਜਮੈਲਰੀ ਬਾਕਸ, ਉੱਥੋਂ ਕੱਢੇ। ਕੀ ਬਾਬਾ ਜੀ ਸਾਡੇ ਦਿਲ ਦੀ ਮੁਰਾਦ ਪੂਰੀ ਕਰਦੇ ਹੋ? ਜੋ ਆਖੋਗੇ ਪੂਰਾ ਹੋ ਜਾਏਗਾ। ਬਾਬਾ ਜੀ ਕੀ ਦੱਸੀਏ, ਕਿੰਨੀ ਦੇਰ ਹੋ ਗਈ ਸਾਨੂੰ ਮਿਹਨਤ ਕਰਦੇ ਹਾਂ, ਅਸੀਂ ਆਪਣਾ ਘਰ ਵੱਡਾ ਨਹੀਂ ਕਰ ਸਕਦੇ, ਸਾਹਮਣੇ ਸਾਡੇ
ਸ਼ਰੀਕਾ ਨੇ ਇੱਕ ਮਰਲੇ ਦਾ ਘਰ ਅੱਠ ਮੰਜ਼ਲਾ ਕਰ ਲਿਆ। ਕਿੰਨੀਆਂ ਮੰਜ਼ਲਾਂ ਨੇ? ਅੱਠ ਮੰਜ਼ਲਾ ਕਰ ਲਿਆ ਬਾਬਾ ਜੀ। ਜਾਂਦੇ ਹੋ ਕਿ ਪਾਣੀਆਂ 12 ਮੰਜ਼ਲਾ ਹੋ ਜਾਣ? ਹਾਂ ਜੀ। ਨਹੀਂ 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 ਨਹੀਂ, ਅਸੀਂ ਚਾਹੁੰਦੇ ਨਹੀਂ ਸਾਡਾ ਘਰ ਹੋਵੇ ਬਸ ਉਹਨਾਂ ਦਾ ਪੈ ਜਾਏ। ਆਪਣਾ ਨੀ ਬਣਾਉਣਾ ਤੇ ਕਿਸੇ ਦਾ ਵੀ ਢਾ ਦੇਣਾ। ਤੁਸੀਂ ਸਾਡਾ ਘਰ ਭਾਵੇਂ ਨਾ ਬਣੇ ਤਾਂ ਉਹਨਾਂ ਦਾ ਟਵਾ ਦਿਓ, ਜੋ ਹਸਬੇ ਤੌਫੀਕ ਹੱਦੀਆ ਉਹ ਸਾਨੂੰ ਦੇ ਦਿਓ। ਦੇ ਦਿਓ, ਦੁਕਾਨ ਵੀ ਢਾਈਏ ਤੇ ਹੱਦੀਆ ਵੀ ਖੋਲੋ ਦੇਈਏ, ਪੱਲੇ ਉਹ ਦੇਈਏ ਤੇਰੇ ਸਦਕੇ ਉਹ ਮਰੀਦਾ। ਬਾਬਾ ਜੀ ਇੱਕ ਮੇਰੀ ਖਵਾਹਿਸ਼ ਤੁਸੀਂ ਪੂਰੀ ਕਰਨੀ ਹੈ। ਉਹਦੇ ਵਿੱਚ ਤੁਹਾਨੂੰ ਨੁੱਕਰ ਚ ਜਾਣਾ ਪੈਣਾ ਬਾਬਾ। ਮੇਰੇ ਨੁੱਕਰ ਚ ਚਲਾ ਜਾਂਦਾ ਬਾਬਾ ਕੋਈ ਡਰਦਾ ਕਿਸੇ ਗੱਲ ਤੋਂ? ਇਹ ਜਾਂਦੇ ਹੋ ਸਰ ਕੀ ਕਰਨਾ ਬੱਚਾ? ਮਕਾਨ ਢਵਾਉਣਾ। ਹਾਂਜੀ। ਕਿੰਨੀਆਂ ਮੰਦਰਾਂ ਨੇ? 7। 4380 ਰੁਪਏ ਲੱਗਣਗੇ ਫੀ ਮੰਦਰ। 32,800 ਕੋ ਘਰ ਰਕਮ ਨੀ ਆਉਂਦੀ, 32,800 ਰਕਮ ਹੈ ਸਾਡੇ ਕੋਲ। ਕੋਈ ਢਵਾਈ ਦੇ ਪੈਸੇ ਲੈਣ ਡੇ, ਯੂਨਿਟ ਦਾ ਰੇਟ ਦੱਸਣ ਡੇ ਭਾਈ ਜੀ। ਮਕਾਨ ਢਾਣਾ ਚਾਹੁੰਦੇ ਹੋ ਕਿ ਨਹੀਂ? ਅਸੀਂ ਚਾਹੁੰਦੇ ਹਾਂ ਬਾਬਾ ਜੀ। ਸਾਡੇ ਕੋਲ ਸਾਡੇ ਰੋਂਦੇ ਫਿਰ ਸਾਡੇ ਕੋਲ ਮਕਾਨ ਪਹਿਲੇ ਹੋ ਕੇ ਪਏਗਾ। ਮੈਂ ਤਾਂ ਕਹਿ ਰਹੇ ਨਹੀਂ ਪਏਗਾ। ਕਿੰਨੇ ਪੈਸੇ? 29,800 ਇਹਨਾਂ ਕੋਲੋਂ। ਇਹਨਾਂ ਕੋਲੋਂ 16-17,000 ਰੁਪਿਆ ਹੋਏ ਮਸਕੀਨਾਂ ਕੋਲ, ਇਹ ਧੀ ਭੈਣ ਦਾ ਵਿਆਹ ਰੱਖ ਲੈਂਦੇ ਤੇ ਮੈਂ ਫਿਰ ਕਿੱਥੋਂ ਦੇਣੇ ਮੈਨੂੰ? ਬਾਬਾ ਜੀ ਕੁਛ ਰਿਆਇਤ ਕਰੋ ਸਾਨੂੰ, ਸਾਡੇ ਕੋਲ ਕੋਈ ਪੈਸਾ ਨਹੀਂ। ਚਲੋ ਕੋਈ ਐਸੀ ਗੱਲ ਨਹੀਂ, 29,800 ਨਹੀਂ ਨਾ, 200 ਰੁਪਏ ਦੇ ਛੱਡ ਦੇ ਨੀ ਛੱਡ ਦਿਓ। ਮੇਰੇ ਘਰ ਨੂੰ ਕਣੀ ਕਰੋ, ਮੇਰਾ ਹੁਜਰਾ ਸੋਹਣਾ ਕਰਕੇ ਉਹਨੂੰ ਪੇਂਟ ਕਰੋ ਹੁਜਰੇ ਨੂੰ। ਹਾਂਜੀ ਚੰਗੇ ਭਲੇ ਖਾਨ ਸਾਹਿਬਾਂ ਨੂੰ ਰੰਗ ਸਾਜ ਬਣਾ ਦਿੱਤਾ। ਓਕੇ ਜੀ, ਓਕੇ ਜੀ, ਤੁਹਾਡੇ ਹੁਜਰੇ ਦਾ ਬਾਈ ਦੀਆਂ ਟੈਂਕੀਆਂ ਭਰੋ। ਬਾਬਾ ਜੀ ਇਸ ਤਰ੍ਹਾਂ ਨਹੀਂ ਕਰਨਾ। ਮੈਨੂੰ ਜੋ ਹੁੰਦਾ ਮੈਂ ਤੇ ਉਹੀ ਕਰਨਾ। ਕੀ ਕਰ ਰਹੇ ਹੋ? ਮੈਨੂੰ ਇਹ ਦੱਸੋ ਅਸੀਂ ਤੁਹਾਡਾ ਪੁਲਿਸ ਕਰਾਉਣਾ ਜਾਂ ਤੁਹਾਡੀ ਸੀਡੀ ਕਰਾਉਣੀ? ਮੇਰੇ ਆਹ ਕੱਪੜੇ ਕਿਉਂ ਪਵਾਏ ਜੇ ਮੇਰੇ ਕੋਈ ਚੰਗੀ ਸ਼ਾਇਦ ਬਾਬੇ ਵਾਲੀ? ਮੇਰੇ ਸਸਤੇ ਕੱਪੜੇ ਜਿਵੇਂ ਸਰਕਸ ਨੱਚਦੇ ਮੈਂ ਕੀ ਕਰਾਉਣਾ ਸਮੇਂ ਬਾਬਾ ਸ਼ੇਖੂਪੁਰ 29,800 ਹੋਜੇਗਾ ਪੂਰਾ ਹੋਜੇਗਾ ਪੂਰਾ ਹੋਣਾ ਬਾਬਾ ਜੀ ਬਾਬਾ ਜੀ ਬਾਬਾ ਜੀ ਬੜੀ ਦੂਰੋਂ ਤੁਹਾਡਾ ਪਤਾ ਪੁੱਛ ਕੇ ਆਇਆ। ਅੱਛਾ ਫੇਰ ਬਾਬਾ ਜੀ ਦੂਰੋਂ ਮੈਂ ਤੁਹਾਡਾ ਪਤਾ ਪੁੱਛਿਆ, ਬੜੀ ਮੁਸ਼ਕਿਲ ਪਤਾ ਲੱਗਾ ਬਾਬਾ ਜੀ। ਅੱਛਾ ਬਾਬਾ ਜੀ ਮੇਰੇ ਨਾਲ ਨਾ ਮੇਰੀ ਜਵਾਨ ਭੈਣ ਵੀ ਆਈ ਹੈ। ਅੱਛਾ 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 ਫੇਰ ਬਾਬਾ ਜੀ ਬਾਬਾ ਜੀ ਮੇਰੇ ਨਾਲ ਮੇਰੀ ਭੈਣ ਆਈ ਹੈ। ਅੱਛਾ 10,000 ਕਿੱਡਾ ਕੱਦ ਤੇ ਭੈਣ ਲੈ ਗਿਆ ਬੜੀਆਂ ਮੁਸ਼ਕਿਲਾਂ ਨਾਲ ਤੁਹਾਡਾ ਪਤਾ ਪੁੱਛਿਆ ਜਨਾਬ। ਹਾਂ ਮਸਲਾ ਬਾਬਾ ਜੀ ਇਹ ਹੈ ਕਿ ਮੇਰੀ ਭੈਣ ਦੇ ਵਿੱਚ ਨਾ ਜਿੰਨ ਆਉਂਦੇ ਨੇ, ਜਿੰਨ ਜਿੰਨਾਂ ਦੇ। ਹਾਂਜੀ ਸਾਡੇ ਨਾਲ ਜਿੰਨ ਵੀ ਚੰਗੇ ਜਿਹੜੇ ਆਉਂਦੇ ਨੇ ਆਈ ਨਾ ਉਹਨੇ ਖਿੱਚ ਕੇ ਲਾਇਆ ਜਲਦੀ ਬਰੀਕ ਨੇ ਬਾਬੇ ਹੋਰਾਂ ਨੇ ਆਪਣੀ ਭੈਣ ਨੂੰ ਲਿਆਓ। ਬਾਬਾ ਜੀ ਜਿੰਨ ਕੱਢ ਦੋਗੇ ਨਾ? ਮੈਂ ਕਹਿੰਦਾ ਤੂੰ ਕਰਦਾ ਹੋਵੇ ਤਾਂ ਭੈਣ ਵੀ ਕੱਢ ਲਾਂਗੇ। ਕਿਹੜਾ ਚੇਨ ਹੈ ਜਿਹੜਾ ਚਿਮੜਨ ਨਹੀਂ ਰਿਹਾ? ਸਾਰੇ ਚੇਨ ਜੇ ਪਹਿਲੇ ਤੂੰ ਸਾਡਾ ਮਸਲਾ ਹੱਲ ਕਰਦੇ ਸੀ ਤੇਰਾ ਕਰਦੇ ਸੀ ਜਿੰਨ ਵੀ ਉਹਦੇ ਚ ਕੁਹਾ ਬੋਲਣ ਡਈ ਜਿੰਨ ਵੀ ਉੱਥੇ ਜਿੰਨ ਬੜੇ ਸਾਲਮ ਜੀ ਜੇ ਸਾਲਮ ਬਾਬਾ ਜੀ ਮੈਂ ਬੜੀ ਬੜੀ ਦੂਰ ਆਪਣੀ ਭੈਣ ਨੂੰ ਲੈ ਕੇ ਗਿਆ, ਕਿਸੇ ਨੇ ਜਿੰਨ ਨੀ ਕੱਢਿਆ, ਬੜੀ ਬੜੀ ਦੂਰ ਲੈ ਕੇ ਆਈ ਬੜੀ ਬੜੀ ਤੇ ਕੋ ਵੱਡਿਆ ਵੀ ਕੁਛ ਨਹੀਂ ਜਿੰਨ ਕਢਵਾ ਲਿਆ ਜਿੰਨ ਕਢਵਾ ਜੀ ਬਾਬੇ ਆਰ ਨੇ ਬਾਬੇ ਦੀ ਜਿੰਨ ਕੱਢ ਕੇ ਫਿਰ ਆਪਣੇ ਬਾਬੇ ਨਹੀਂ ਪਾਗਲਾ ਬਾਬੇ ਹੋਈ ਅੰਦਰ ਇਸ ਤੇ ਮਰੀਦ ਆ। ਅੱਛਾ ਅਸੀਂ ਮਰੀਦ ਕਰਦੇ ਅਸੀਂ ਸਿਕਰਾਬਾਦ ਨੂੰ ਖਾ ਲਈਏ ਤੂੰ ਮੰਨ ਗਏ ਸਾਨੂੰ ਮਰੀਦਾਂ ਨੂੰ। ਅੱਛਾ ਜੀ ਦੇਖ ਰਹੇ ਸਪੀਕਰ ਹੈ? ਹਾਂਜੀ ਇੱਕ ਸਪੀਕਰ ਹੈ ਦੇਖਿਆ ਜੀ। ਹਾਂਜੀ ਇਹਨੇ ਦੋ ਕਰ ਦਈਏ ਉਹ ਕਿਵੇਂ ਉਹ ਵੇ ਉਹ ਦੂਜਾ ਉਹ ਅਸੀਂ ਮਰੀਦ ਆ ਗਏ ਤੇਰੀ ਬਾਬਾ ਜੀ ਮੇਰੀ ਭੈਣ ਹੈ ਤੇਰੀ ਭੈਣ ਹਾਂਜੀ ਤੇਰੀ ਭੈਣ
ਜਿੰਨ ਕੱਢਣਾ ਨਾ ਜਿੰਨ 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 ਮੈਂ ਮੇਰੀ ਭੈਣ ਦੇ ਜਿੰਨ ਨੇ ਬਾਬਾ ਜੀ ਤੂੰ ਕੀ ਸਮਝ ਆਉਂਦਾ ਅੰਨਾ ਸਾਨੂੰ ਸਾਰੀਆਂ ਚੀਜ਼ਾਂ ਨਜ਼ਰ ਆ ਜਾਂਦੀਆਂ ਨੇ ਮੈਂ ਅੰਨਾ ਬਣ ਕੇ ਵੇਖ ਰਿਹਾ ਤੇ ਮੇਰੇ ਜਿੰਨ ਕਿੱਥੇ ਕਿੱਥੇ ਨੇ ਮੇਰੇ ਜਿਸਮ ਦੇ ਵਿੱਚ ਕਾਫੀ ਚਿੰਨ ਇੱਕ ਇੱਕ ਕਰਕੇ ਕੱਢਣਾ ਪਏਗਾ ਜਿੰਨ ਨਿਕਲ ਜਾਣਗੇ ਬਾਬੇ ਤੋਂ ਤਕੜੇ ਜਿੰਨ ਨਹੀਂ ਹੈਗੇ ਬੜਾ ਦੌਲਤ ਜਿੰਨ ਹੈਗਾ ਜੀ ਜਿੰਨ ਨਿਕਲ ਜਾਏਗਾ ਜਿੰਨ ਨਿਕਲ ਜਾ ਅੱਧਾ ਘੰਟਾ ਮਹਿੰਦੇ ਹੋ ਸਹੀ ਬਾਬਾ ਤੁਹਾਡਾ ਇਹ ਮਰੀਜ਼ ਤਾਂ ਬੜਾ ਤਰਸਿਆ ਜੀ ਹਾਂ ਇਹ ਵੀ ਜਿੰਨਾਂ ਨੇ ਸਾੜਿਆ ਬਾਬਾ ਜੀ ਮੇਰੀ ਛੋਟੀ ਭੈਣ ਹੈ ਉਹ ਭਾਈਆ ਟਾਈਮਿੰਗ ਦੱਸ ਕੇ ਤੇਰੀ ਭੈਣ ਚ ਜਿੰਨ ਕਿੰਨੇ ਵਜੇ ਜਾਂਦਾ ਤੇ ਕਿੰਨੇ ਵਜੇ ਜਾਂਦਾ ਇਹ ਦੱਸ ਮੈਂ ਦੱਸਦੀ ਹਾਂ ਚੌਵੀ ਘੰਟੇ ਆਈ ਰਹਿੰਦੇ ਨੇ ਚੌਵੀ ਘੰਟੇ ਬਾਹਰ ਵੀ ਜਿੰਨ ਨੇ ਉਹਨਾਂ ਨੂੰ ਕਿਹੜਾ ਥੱਕਣਾ ਸਾਨੂੰ ਪਾਗਲ ਨਾ ਬਣਾ ਇਸ ਵੇਲੇ ਬਾਪ ਦਾ ਤੋਂ ਵੱਡਾ ਜਿੰਨ ਕੋਈ ਨਹੀਂ 29,800 ਰੁਪਇਆ ਲੱਗੇਗਾ ਤੇਰੇ ਜਿੰਨ ਨਿਕਲ ਜਾਣਗੇ ਅੱਛਾ ਹਾਂ ਬਾਬਾ ਜੀ ਬਾਬਾ ਜੀ ਮਾਮਲਾ ਕੁਛ ਹੋਰ ਹੈ 27,800 ਉਹ 2,000 ਨੇ ਤੇਰੀ ਭੈਣ ਦੇ ਸਿਰ ਚੋਂ ਜੂਆ ਨੀ ਨਿਕਲੀ ਭਾਈ ਬੇਵਕੂਫ ਨਾ ਬਣ ਤੇਰੀ ਭੈਣ ਨੂੰ ਜਿੰਨ ਨਹੀਂ ਹੈਗੀ ਅੱਛਾ ਇਹਦੀ ਸ਼ਾਦੀ ਕਰ ਹਿਸਟੇਰੀਆ ਹਾਂ ਬੱਚੀਆਂ ਦੀ ਸ਼ਾਦੀ ਲੇਟ ਹੋ ਜਾਵੇ ਤੇ ਉਹ ਪਾਗਲ ਹੋ ਜਾਂਦੀਆਂ ਨੇ ਅੱਛਾ ਵੀ ਸ਼ਾਦੀ ਟਾਈਮ ਨਾਲ ਕਰਨੀ ਚਾਹੀਦੀ ਠੀਕ ਹੈ ਭਾਈ ਬਾਬਾ ਜਾ ਮੇਰੇ ਪੁੱਤਰ ਲੈ ਜਾ ਇੰਗਲਿਸ਼ ਜਿੰਨ ਤੇਰੇ ਜਿੰਨ ਨਿਕਲ ਜਾਣਗੇ ਜਦ ਤੈਨੂੰ ਇੱਕ ਪੱਕਾ ਜਿੰਨ ਮਿਲ ਜਾਏਗਾ ਨਾ ਤੇਰੇ ਜਿੰਨ ਨਿਕਲ ਜਾਣਗੇ ਇਹਨੂੰ ਇੱਕ ਪਰਮਾਨੈਂਟ ਜਿੰਨ ਚਾਹੀਦਾ ਜਿੰਨੀ ਤੂੰ ਜਵਾਨ ਹੈ ਨਾ ਤੈਨੂੰ ਜਿੰਨ ਵੀ ਮੇਰਾ ਤਗੜਾ ਚਾਹੀਦਾ ਹਾਂ ਜਿੰਨ ਤੈਨੂੰ ਉਹ ਚਾਹੀਦਾ ਜਿਹੜੇ ਤੇਰੇ ਪਾਸੇ ਬੰਨੀ ਰੱਖੇ ਹੋਏਗਾ ਕੋਈ ਕਾਲੇ ਰੰਗ ਹਾਂਜੀ ਕਾਲੇ ਰੰਗ ਦਾ ਹੋਏਗਾ 9 ਫੁੱਟ ਕੱਦ ਹੋਏਗਾ ਆਹ ਤੇ ਛੋਟੀ ਦਾ ਬੱਚਾ ਨਹੀਂ ਹੋ ਸਕਦਾ ਰਹਿਮਾਨ ਮਲਿਕ ਖਲੋਤਾ ਓਏ ਦਾਲ ਕੱਢ ਲਾ ਮੈਨੂੰ ਰਹਿਮਾਨ ਮਲਿਕ ਨਾਲ ਫਕਰ ਮਰਨ ਦੇ ਨੂੰ ਮਨਹੂਸ ਲੈ ਵੀ ਜਵਾਨਾ ਬਾਬਾ ਜੀ ਮੇਰੀ ਭੈਣ ਨੂੰ ਜਿੰਨ ਦਾ ਸਾਇਆ ਤੇ ਜਿੰਨਾਂ ਦਾ ਹੈ ਫਿਰ ਉਹਨਾਂ ਕੋਲ ਲੈ ਜਾ ਮੇਰੀ ਮੰਗ ਲੈ ਨੂੰ ਲੈ ਜਾ ਹਾਂਜੀ ਚੱਲ ਬਾਜੀ ਚੱਲੀਏ ਯਾ ਬੱਚਾ ਮੇਰੇ ਬੱਚਾ ਨਾ ਕੀ ਬਾਬਾ ਨਹੀਂ ਤੂੰ ਯਾ ਇਹਦੇ ਜੋ ਹੋ ਜਾਏਗਾ ਓਕੇ ਮੈਂ ਮਸਕੀਨ ਜੀ ਨਾ ਨਹੀਂ ਭਾਈ ਤੈਨੂੰ ਜਿੰਨ ਵਾਕੇ ਹੋਰ ਕੇ ਉਹ ਲੈ ਜਾ ਤੇ ਫੇਰ ਭੈਣ ਨੂੰ ਜਿੰਨ ਲੱਭ ਗਏ ਆਜਾ ਭੈਣ ਆਜਾ ਲੈ ਜਾ ਇੱਥੇ ਕਿਤੇ ਲੋਕ ਪਾਗਲ ਹੈ ਗਏ ਦੱਸੋ ਨਾ ਕੋਈ ਗੱਲ ਨਾ ਬਾਤ ਉਹਨੂੰ ਜਿੰਨ ਬੜਾ ਚੰਬੜ ਸਕਦਾ ਉਹ ਆਪ ਇਹਦੀ ਦਲੇਰ ਉਹਨਾਂ ਨੇ ਬੇਵਕੂਫ ਇਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ ਤੂੰ ਇਹਨਾਂ ਨੂੰ ਸਮਝਾ ਕੇ ਸਕਦਾ ਉਹ ਖੋਤੀ ਦੀ ਬੱਚੀ 2,000 28,000 ਕਸਟਮਰ ਆ ਗਏ ਤੇਰੇ ਸਦਕੇ ਕੰਮ ਦੀ ਤੇ ਲਹਿਰ ਪੈਸ ਕਰਦੀ ਆ ਗਈ ਆ ਸਾਧਨਾ ਉਹ ਕਿਉਂ ਭਾਈ ਜੀ ਅਸੀਂ ਭਾਈ ਆ ਬੂਟਾ ਬੱਚੀਆਂ ਬੂਟਾ ਬੱਚੀਆਂ ਵਾਲਾ ਸ਼ਾਇਦ ਹਾਂਜੀ ਉਹ ਬੱਚੀਆਂ ਡਰਾਮਿਆਂ ਚ ਕੰਮ ਕਰ ਥੱਕ ਗਈਆਂ ਹੁਣ ਅੱਗੋਂ ਕੋ ਰੱਖ ਨਹੀਂ ਰਿਹਾ ਜੀ ਬੱਚੀਆਂ ਤਾਂ ਚੰਗੀਆਂ ਭਲੀਆਂ ਤਲਵਾਰਾਂ ਨੇ ਜੀ ਕੁਛ ਸਮਝ ਨਹੀਂ ਆ ਰਹੇ ਬਾਬਾ ਵੀ ਸਾਡਾ ਬੜਾ ਕਰਮੀ ਹੋਇਆ ਫਿਕਰ ਨਾ ਕਰ ਬਾਬਾ ਹਰ ਚੀਜ਼ ਖੋਲ ਦੇਗਾ ਬਾਬਾ ਜੀ ਨੂੰ ਕੰਮ ਖੋਲ ਦੇਗਾ ਠੀਕ ਬਾਬਾ ਜੀ ਨੂੰ ਬੁਲਾ ਕੇ ਪਹਿਲੇ ਬੱਚੀਆਂ ਸੱਜ ਸਾਰਿਆ ਬੱਚੀਆਂ ਆ ਗਈਆਂ ਬਾਬਾ ਬੁਲਾ ਕੇ ਸਾਨੂੰ ਰੱਖ ਪਾਉਣਾ ਖੜੀਆਂ ਉਹ ਰਕਸ਼ੇ ਵਾਲੇ ਨੂੰ ਕਿਰਾਇਆ ਦੇਣਾ ਸੀ ਨਾ ਨਹੀਂ ਹੈ ਕਲੀਅਰ ਕਰ ਇਹ ਬੱਚੀ ਆ ਰਹੀ ਹੈ ਬੱਚੀ ਇਹਦੀ ਇਹਦਾ ਡਰਾਮੇ ਚ ਤਿਲ ਲੱਗਦਾ ਹੀ ਨਹੀਂ ਜੀ ਅੱਛਾ ਬਸ ਕੋਈ ਇਹੋ ਜਿਹਾ ਕੰਮ ਕਰਵਾਉਣਾ ਹੈ ਕਿ ਇਹ ਵੀ ਬੱਚੀ ਚੱਲ ਪਵੇ ਟੁਰੀ ਰਵੇ ਦੂਜੀ ਕਿੱਥੇ ਦੂਜੀ ਵੀ ਤਿਆਰ ਤੁਹਾਡਾ ਕੰਮ ਬੰਦ ਹੈ ਬੰਦ ਹੈ ਉਹ ਜਿਹੋ ਜਿਹੇ ਕੱਪੜੇ ਪਾਏ ਤੁਹਾਡਾ ਕੰਮ ਤੇ ਰੁਕਣਾ ਨਹੀਂ ਚਾਹੀਦਾ ਅਲੀ ਜਾ ਕੰਮ ਬੰਦੇ ਤੇ ਕਹਿ ਰਹੇ ਚੱਲਦਾ ਹੁੰਦਾ ਤੇ ਨਵੀਂ ਸ਼ਲਵਾਰ ਨਾ ਲੈ ਲੈਂਦੇ ਹੈ ਹੀ ਨਹੀਂ ਅੱਛਾ ਅੱਛਾ
ਸਾਹ ਬੱਚੀ ਤਾਹੋਰੇ ਤਾਹੋਰੇ ਤੇ ਕੰਮ ਨਹੀਂ ਚੱਲ ਰਿਹਾ ਇਹਦੇ ਬੱਚੀਆਂ ਕੁਝ ਨੀ ਜੀ ਪਹਿਲਾ ਡਰਾਮਾ ਇਹਨਾਂ ਦੀ ਮਾਂ ਰਹੀਮ ਯਾਰ ਖਾਂ ਕਰਨ ਗਈ ਅੱਛਾ ਬਸ ਉਹ ਪ੍ਰੋਡਿਊਸਰ ਨੇ ਕੋਈ ਇਹਨਾਂ ਦੀ ਮਾਂ ਦੀ ਕੰਨ ਚ ਖਰੇ ਕੀ ਕਿਹਾ ਉਹ ਨਾ ਅੱਜ ਤੱਕ ਇਹਨਾਂ ਦੀ ਮਾਂ ਲੱਭੀ ਤੇ ਨਾ ਉਹ ਪ੍ਰੋਡਿਊਸਰ ਬਾਬਾ ਜੀ ਇੱਥੇ ਦਮ ਕਰਾਉਣ ਆਇਆ ਤੁਹਾਡਾ ਕੰਮ ਤੁਰ ਪਏਗਾ ਈਦਾਂ ਦੇ ਡਰਾਮੇ ਦਾ ਫਿਰ ਦੱਸ ਲੋ ਇੱਥੇ ਤੁਹਾਨੂੰ ਦਮ ਹੋਣਾ ਤੇ ਜੇ ਬਾਬਾ ਦਮ ਹੋਣਾ ਜੇ ਬਾਬਾ ਜੀ ਲੈ ਕਰਨਾ ਠੀਕ ਹੈ ਆ ਜਾਓ ਬਾਬਾ ਜੀ ਬੱਚੀ ਤਿਆਰ ਰਹਿਣਾ ਤੁਸੀਂ ਆਪਣਾ ਦਿਲ ਲਾ ਬੱਚਾ ਬਾਬਾ ਜੀ ਮੈਂ ਤੁਹਾਡੇ ਬਾਬਾ ਜੀ ਬਾਬਾ ਜੀ ਮੌਤ ਦੇ ਖੂਹ ਤੇ ਹੁੰਦੇ ਨੇ ਜੀ ਬਾਬਾ ਜੀ ਮਾਫ਼ ਕਰਨਾ ਬਾਬਾ ਜੀ ਕੋਈ ਐਸੀ ਕਰਾਮਾਤ ਕਰੋ ਲਿੱਦ ਖੋਪਾ ਕਰੇ ਜ਼ੋਰ ਤੁਹਾਡਾ ਲੱਗੇ ਬੱਚੇ ਜਦੋਂ ਦਾ ਬਿਜਲੀ ਦਾ ਬਿੱਲ ਆਇਆ ਤੈਨੂੰ ਆਇਆ ਵੀ ਨਾ 29,000 ਰੱਖ ਕੋਈ ਸ਼ਾਇਦ ਚੰਗੀ ਲੱਗਦੀ ਬਾਬਾ ਜੀ ਆਏ ਨੀ ਰਹੇ ਕੰਮ ਬੰਦ ਹੋਇਆ ਕੀ ਇਹਨਾਂ ਦਾ ਬਾਬਾ ਜੀ ਇਹਦੇ ਵਿੱਚੋਂ ਐਕਟਿੰਗ ਬਾਹਰ ਕੱਢੋ ਬਾਬਾ ਜੀ ਫੇਰ ਦਾ ਕੀ ਮਸਲਾ ਇਹ ਬਾਬਾ ਜੀ ਬਸ ਕੰਮ ਦੇ ਵਿੱਚ ਦਿਲ ਨਹੀਂ ਲਾ ਰਹੀ ਜੀ ਮੇਰੀ ਭੈਣ ਸੀ ਨਾ ਜੀ ਉਹ ਪਹਿਲੇ ਡਰਾਮੇ ਚ ਕੰਮ ਕਰਦੀ ਸੀ ਮੈਨੂੰ ਛੱਡ ਕੇ ਕਿਤੇ ਵਿਆਹ ਕਰ ਲਿਆ ਨੇ ਅੱਗੋਂ ਉਹਦੇ ਮੁੰਡੇ ਨੇ ਸ਼ਰੀਫ ਨੇ ਉਹਦੇ ਨਾਲ ਵਿਆਹ ਕਰਨਾ ਚਾਹ ਰਹੀ ਕੋਈ ਗੱਲ ਇਹਨਾਂ ਦਾ ਮਸਲਾ ਕੀ ਹੈ ਕੰਮ ਨਹੀਂ ਮਿਲਦਾ ਤੁਹਾਨੂੰ ਕੰਮ ਇਸ ਵਾਸਤੇ ਨਹੀਂ ਮਿਲਦਾ ਆਊਟਡੋਰ ਕੰਮ ਕਰਦੇ ਆਊਟਡੋਰ ਜੀ ਜਿੱਥੇ ਵੀ ਜਾਂਦੇ ਅੱਗੋਂ ਦਾ ਕੋਈ ਗੱਲ ਬਣ ਜਾਂਦੀ ਹੈ ਅੱਜ ਤੁਸੀਂ ਪਹਿਲਾਂ ਕਿਉਂ ਬਰਬਾਦ ਹੋਏ ਹੋ ਜਦੋਂ ਦਾ ਤੁਸੀਂ ਡਾਂਸਰ ਦੇ ਵਿੱਚ ਐ ਨਹੀਂ ਪਾਇਆ ਤੁਸੀਂ ਡਰੀ ਨਹੀਂ ਚੱਲਦੀਆਂ ਮੈਂ ਤੇ ਅੱਗੇ ਕਰ ਰਿਹਾ ਤੂੰ ਪਿੱਛੇ ਕਰ ਬਾਬਾ ਜੀ ਲੱਗਾ ਕੁਛ ਸ਼ਾਵਰ ਲਾ ਗਿਆ ਮੈਂ ਤੁਹਾਨੂੰ ਰਾਜੀ ਤੇ ਕਰ ਰਿਹਾ ਮੇਰਾ ਜਲੂਸ ਕੱਢੂਗਾ ਨਹੀਂ ਨਹੀਂ ਤੁਹਾਡਾ ਮਾਮਲਾ ਹੱਲ ਹੋ ਜਾਏ ਮੈਨੂੰ ਕੋਈ ਇਤਰਾਜ਼ ਨਹੀਂ ਸਾਡਾ ਕੰਮ ਤੁਰਨਾ ਚਾਹੀਦਾ ਮੈਂ ਮਹੀਨੇ ਬਾਅਦ ਲੈ ਜਾਂਗਾ ਸਾਡਾ ਡਾਂਸ ਕਿਸੇ ਨੇ ਬੰਨ ਦਿੱਤਾ ਬਾਬਾ ਜੀ ਇੱਥੇ ਮੈਂ ਬੱਚੀਏ ਕਾਕੀ ਕਿਉਂ ਜੀ ਡਰਾਮੇ ਚ ਕੰਮ ਕਰਨਾ ਕਿਉਂ ਨੀ ਕਰਨਾ ਸ਼ਰੀਫ ਕੀ ਕਰਨਾ ਚਾਹ ਰਹੀ ਹੈ ਬਾਬਾ ਮੈਨੂੰ ਲੱਗਦਾ ਤੂੰ ਸਾਡੀਆਂ ਮੰਨਤਾਂ ਇੱਥੇ ਪੂਰੀਆਂ ਕਰਾ ਸੀ ਮੈਂ ਤਾਂ ਦੂਰ ਹੈਗਾ ਸੀ ਮੈਂ ਤੇ ਪਿੱਛੇ ਮੈਂ ਤੇ ਜੇ ਤੂੰ ਬਾਬਾ ਜੀ ਦੇ ਦਰਬਾਰ ਦੱਸ ਤੇ ਸਹੀ ਆਪਣਾ ਇੰਗਲਿਸ਼ ਚੂਹੇ ਬਾਬਾ ਜੀ ਨੂੰ ਕੀ ਮਤਲਬ ਸੁਹਾਰੇ ਮੌਕੇ ਅੰਨੀ ਜਿਹਾ ਫਿਰ ਕੀ ਕਰਨਾ ਬੇਚਾ ਐਥਲੈਟਿਕ ਹੀ ਬੋਲਣ ਲਈ ਬੱਚੇ ਬੱਚੀ ਹੈ ਇਹ ਸਮਝ ਨਹੀਂ ਆ ਰਹੀ ਕਹਿੰਦੀ ਕਹਿੰਦੀ ਆ ਸਾਰੀਆਂ ਫਿਰ ਦਿਨ ਚਲੇ ਕਹਿੰਦੇ ਚਲੋ ਵੀ ਚਲੋ ਮੈਂ ਘਰ ਵੀ ਜਾਣਾ ਮੈਨੂੰ ਜੇ ਮੌਕਾ ਮਿਲੇਗਾ ਤਾਂ ਮੈਂ ਠੱਗਾ ਠੱਗ ਠੱਗਾ ਠੱਗ ਚਲੋ ਹਾਜੀ ਕੌਣ ਹੈ ਕੌਣ ਹੈ
ਗੁਰਦਾਰ ਤੂੰ ਬਾਬਾ ਜੀ ਦੇ ਏਰੀਏ ਚ ਛੇੜ ਰਿਹਾ ਤੇ ਤਾਂ ਤੇਰੇ ਕੋਲ 100 ਲੈ ਰਹੇ ਅੱਛਾ ਜੀ ਘੱਟ 100 ਤੇ 100 ਹਾਂ ਤੇ ਫਿਰ ਲਿਖੀ ਜਾ ਬਾਲ ਵੱਜ ਜਾਵੇ ਫਿਰ ਹੁਣ ਮਰ ਗਏ ਵਾਪਰਾ ਲਿਓ ਹੁਣ ਤੇ ਬੜਾ ਘੰਟਾ ਯਾਦ ਰਹਿੰਦਾ ساری زندگی کریلے کوڑا ہی کہندے رہے مراسی کی قدر کرو ای تو مراسی اینے نہیں رنگ بھی ہے پورش ہی دیکھ لو اگلی گل چڈ پھر تو کہنا بابا جی سمجھا کے نہیں دیا میں کیوں سمجھاوا یہ تو بعد میری باری ہے باہر بہ کے اکٹھا کرنا پھر انہوں نے نوانا اچھا جی دجیے بوت لے جائے گا جو بھی علم ہوئے گا دیکھو جی میں نہیں نوا سکتا میں انہوں کا پیو لگنا تسی نال ہی چلو آپ ہی میرے 15,000 دے دیتا 15,000 باقی سارے پیسے بھی ਮੈਨੂੰ ਨੀ ਜਾਣਦਾ ਮੈਂ
कहानी अच्छी होवे कि गाने अच्छे हो कामयाब होंगे गाने तो बड़े सेक्सी जे ने लदी बदी पहले अभी लाए दे गई
ਬਾਰਿਸ਼ ਦਾ ਵੀ ਗਾਣਾ ਬਾਬਾ ਜੀ। ਬਾਰਿਸ਼ ਦਾ ਜਦੋਂ ਗਾਣਾ ਹੁੰਦਾ ਤੁਹਾਨੂੰ ਕੁਛ ਹੁੰਦਾ ਨਹੀਂ ਬਾਬਾ ਜੀ? ਅਸੀਂ ਤਾਂ ਮਰਨ ਵਾਲੇ ਹੋ ਜਾਂਦੇ ਬਾਬਾ ਜੀ, ਤੁਹਾਨੂੰ ਕੀ ਹੁੰਦਾ? ਹਾਂ ਮੈਂ ਵੈਸੇ ਆਮ ਪਬਲਿਕ ਦੀ ਗੱਲ ਕਰ ਰਿਹਾ। ਅੱਛਾ, ਹਾਂ ਤੁਹਾਡੀ ਫਿਲਮ ਕਾਮਯਾਬ ਹੋ ਜਾਏਗੀ ਬਾਬਾ ਜੀ, ਕੋਈ ਐਸਾ ਤਵੀਜ਼ ਦਿਓ ਕਿ ਬਸ ਇੱਕਦਮ ਸੁਪਰ ਹਿੱਟ ਜੀ। ਬਾਬਾ ਤੈਨੂੰ ਸਾਡੀਆਂ ਦੁਆਵਾਂ ਲੱਗਦੀਆਂ। ਮੈਂ ਕਹਿੰਦਾ ਅਸੀਂ ਇੱਥੇ ਆਏ ਨਾ ਆਪਣੀ ਮੰਨਤ ਪੂਰੀ ਕਰਨ, ਅਸੀਂ ਤੁਰਨ ਜੋਗੇ ਨੀ ਰਹਿਣਾ ਇੱਥੇ। ਉਹ ਤੇਰਾ ਮੁਰੀਦ ਨੀ ਹੈ ਮੇਰੀ? ਇਹ ਤੇਰੀ ਮੁਰੀਦ ਨੀ? ਵਾਹ ਵਾਹ, ਏਡੀ ਸੋਹਣੀ ਮੁਰੀਦ ਨੀ ਬਾਬਾ, ਦੱਸ ਦੇ ਤੂੰ ਲੈਣਾ ਕੀ ਹੈ ਇਹ ਦੱਸ ਦੇ। ਤੇਰੀ ਮੁਰੀਦ ਆਪਣਾ? ਨਹੀਂ ਨਹੀਂ ਆਪਣਾ। ਹਾਏ ਹਾਏ, ਕੀ ਹਾਲ ਹੈ? ਬੜੀ ਵੱਡੀ ਫਿਲਮ ਸਟਾਰੀ। ਦਿਲ ਖੋ ਗਿਆ, ਦਿਲ ਖੋ ਗਿਆ, ਕੁਛ ਹੋ ਗਿਆ, ਮੇਰਾ ਦਿਲ ਕਹੀ ਸੇ ਲਾ ਦੋ, ਲੰਮੇ ਪਾ ਦੋ। ਮੈਨੂੰ ਕੈਂਸਰ ਹੈ, ਕੈਂਸਰ ਹੈ, ਕੈਂਸਰ। ਤੈਨੂੰ ਕੈਂਸਰ ਹੈ, ਜੋ ਤੂੰ ਇੱਥੇ ਕਰਨ ਡਿਆ ਉਹ ਇੱਥੇ ਸੈਂਸਰ ਹੈ। ਮੇਰੇ ਦਿਲ ਚ ਸੁਰਾਗ ਹੈ, ਮੇਰੇ ਦਿਲ ਚ ਸੁਰਾਗ। ਮੈਂ ਬਾਬਾ, ਮੈਨੂੰ ਕਾਫੀ ਗੱਲਾਂ ਦਾ ਪਤਾ ਹੁੰਦਾ। ਤੇਰੇ ਦਿਲ ਚ ਨਹੀਂ ਸੁਰਾਖ, ਤੂੰ ਜਗ੍ਹਾ ਗਲਤ ਦੱਸ ਰਹੇ। ਉਹ ਮੈਂ ਤੈਨੂੰ ਠੀਕ ਕਰ ਦੇਗਾ। ਡਾਕਟਰ ਕੌਣ? ਡਾਕਟਰ ਮੇਰੀ ਤਾਂ ਡਾਕਟਰ ਹੀ ਹੈ ਤੂੰ। ਇਲਾਜ ਕਰੋ। ਕੋਈ ਐਸੀ ਗੱਲ ਨਹੀਂ, ਇਹਦਾ ਇਲਾਜ ਮੈਨੂੰ ਸਮਝ ਆ ਗਈ ਜੀ। ਬਾਬਾ ਜੀ ਨਹੀਂ ਰਹਿਣ ਦਿਓ, ਇਹ ਟੀਕਾ ਮੈਂ ਨੀ ਲਵਾਉਣਾ। ਆਪਰੇਸ਼ਨ ਹੈ ਤੇ ਹਰਨੀਆਂ ਤੇ ਸ਼ੇਰ ਛੱਡਣਾ ਪੈਣਾ ਸਾਨੂੰ। ਮੇਰੀ ਗੱਲ ਸੁਣ, ਤਵੀਜ਼ ਦਾ ਕੋਈ ਫਾਇਦਾ? ਉਹਦੇ ਪੋਸਟਰ ਅੱਛੇ ਲਾਣੇ ਚਾਹੀਦੇ। ਸਭ ਤੋਂ ਵੱਡਾ ਪੋਸਟਰ ਜਿਹੜਾ ਹੋਵੇ ਉਹ ਹਲਕਾ ਜਿਹਾ ਐਂ ਜੋ, ਨਾਲ ਉਹਦਾ ਜਿਹੜਾ ਪੋਸਟਰ ਲੱਗਣਾ ਉਹ ਹਲਕਾ ਜਿਹਾ ਐਂ ਜੋ, ਤੀਸਰਾ ਪੋਸਟਰ ਐਂ ਜੋਵੇ, ਚੌਥਾ ਐਂ ਜੋਵੇ। ਬਾਬਾ ਵੇਖੇ ਤੇ ਲੱਗੇ ਘੜਿਆਂ ਦੀ ਕੋਈ ਦੁਕਾਨ, ਉਹਨਾਂ ਕਿੱਡੀ ਮਹਿੰਗੀ ਟਿਕਟ ਲਈ ਤੇ ਪਹਿਲਾਂ ਵਹਾਈ ਜਾ ਰਿਹਾ। ਪੋਸਟਰ ਹੋਣਾ ਚਾਹੀਦਾ ਹੀਰੋ ਦੇ ਨਾਲ, ਹੀਰੋ ਨੂੰ ਨਾਲ ਤੂੰ ਖਲੋਤੀ ਹੋਵੇ ਐਂ ਕੰਡ ਨਾਲ ਕੰਡ ਲਾ ਕੇ। ਮਤਲਬ ਆ ਹੀਰੋ ਹੈ, ਉਹਦੇ ਮੂੰਹ ਕਰ ਪੋਸਟਰ ਨੀ ਬਣਾਉਣਾ, ਬਣਾਉਣਾ ਇਸ ਤਰ੍ਹਾਂ ਖੜਾ ਹੋ। ਨਹੀਂ ਹੀਰੋ ਇੰਜ ਹੋਵੇ ਤੇ ਉਹ ਇੰਜ ਹੋਵੇ, ਸਟਾਰਟ ਵੀ ਲੈਣ ਦੇ ਇਹ ਪੋਸਟਰ ਇੱਥੋਂ ਬਹਿ ਕੇ ਖੇਡਣਾ। ਹਾਂਜੀ ਹਾਂਜੀ, ਹੋ ਗਿਆ ਨਾ ਹੱਥ ਇੱਧਰ ਰੱਖੋ, ਹੋ ਗਿਆ 400 ਮੇਰੇ ਵੱਲ ਹੋ ਗਿਆ। ਘਟਾਓ ਥੋੜੇ ਜੇ ਬਾਬਾ, ਅਗਲਾ ਪੋਸਟਰ ਇਸ ਤੋਂ ਵੀ ਅੱਛਾ। ਬਾਬਾ ਜੀ ਜੀ ਜੀ, ਸਾਈਡ ਤੇ ਹੋ ਜਾਣ ਤੇ 300 ਮੇਰੇ ਵੱਲ ਵੀ ਹੋ ਜਾਣਾ। ਉੱਤੇ ਪੋਸਟਰ ਬਣਾ ਲੈ, ਕੱਪੜੇ ਪਾਏ ਟਾਈਮ ਹੀ ਨੀ ਲੱਗਣਾ। ਇੱਕ ਪੋਸਟਰ ਮੇਰਾ ਵੀ ਪੋਸਟਰ ਆ ਰਿਹਾ, ਬੜੇ ਪੋਸਟਰ ਬਣਨੇ, 250 ਪੋਸਟਰ ਬਣਨੇ। ਮੇਰਾ ਖਿਆਲ ਹੈ ਫਿਲਮ ਨਹੀਂ ਸੋਲਦੀ, ਸਿਰਫ ਪੋਸਟਰ ਹੀ ਬਣਨੇ। ਅੱਛਾ ਜੀ ਬਾਬਾ ਜੀ, ਉਸ ਤੋਂ ਬਾਅਦ ਇੱਕ ਪੋਸਟਰ ਹੋਣਾ ਚਾਹੀਦਾ। ਇਹ ਪਿਛਲਾ ਇਤਰਾਜ ਪੜਾ, ਇਹ ਖਿੱਚਿਆ ਬਾਬਾ ਜੀ, ਹਲਕਾ ਜਿਹਾ ਖਿੱਚਿਆ ਹੋਇਆ ਤੇ ਇੱਥੇ ਹੈਗਾ, ਇਹ ਫੋਟੋ ਬਣਾ। ਨਹੀਂ ਬਾਬਾ ਜੀ, ਤੁਸੀਂ ਦੱਸਣਾ ਇਧਰਾ ਜੀ ਬਾਬਾ ਜੀ, ਇਧਰਾ ਜੀ ਬਾਬਾ ਜੀ, ਜ਼ਿਆਦਾ ਜ਼ੋਰ ਨਹੀਂ ਲਾਉਣਾ। ਇਹ ਹੱਥ ਭਾਵੇਂ ਛੱਡ ਦਿਓ, ਇਹ ਸਹੀ। ਹਾਂ ਬਾਬਾ ਜੀ, ਕੁੜੀ ਤੰਗ ਹੋ ਰਹੀ ਹੈ। ਹਾਂ 600 ਹੋ ਗਏ। ਹਾਂ ਲਓ ਜੀ, ਇੱਕ ਹੋਰ ਖੁਸ਼ੀ ਦੀ ਗੱਲ ਹੈ, ਬਾਬਾ ਵੀ ਵਿੱਚੋਂ ਕੰਜਰ ਹੀ ਨਿਕਲ। ਨਹੀਂ ਨਹੀਂ ਨਹੀਂ, 28,800 ਕਿਵੇਂ ਪੂਰਾ ਕਰਨਾ? ਇਹ ਹੋ ਗਿਆ ਪੋਸਟਰ, ਹੁਣ ਤੇਰਾ ਪੋਸਟਰ ਬਣਨਾ। ਅੱਛਾ, ਤੇਰੀ ਵਾਰੀ, ਇੱਥੇ ਆ।
تو کھلوتا ہے ابو ابا بڑا بابا پیچھے کھلوتا ہے تیرا تو باپ سمجھ آ گئی ہے اچھا یہ نہ ہو پیچھے رہی نا میں تو بابا اگے ہو جائے ادھر ہو جا بابا دیواری تیری ہو گئی یار کی ہے یار میرا بھی تو این کر کے ہاتھ پھڑ کے ابا ہو گیا ہو گیا نیڑے ہو گیا یار میری نیڑے ہو چلو ادھر جو بابا پولیس سے جو کہیں گے دیکھو جی کتنے آ کے منے منشد جی مرشد بزرگ بسم اللہ اسی تے ماں پیو انہاں نوں بھائی سمجھیا ساڈے تے دین دار نے دیکھو جی جی بابا جی پوسٹر دیکھو بابا بابا اپنی اپنی تے پیری موری دی سائڈ تے رکھ میرے کو کرنا کل شام 5 بجے آ جائے چل بھائی ہیرو ہاں جی تیری باری اچھا ایسے ہے نہیں کہ میں اپنی تان بھی لا کے تین دے دیا گا اوکے اوکے فی الحال خسا تو لے میرا 100 دے وچ ہاں اگلا پوسٹ لے جی بابا جی اگلا پوسٹ او یار پہلے پچھلا تو بنا لا ہیں پہلے پچھلا تو بنا لا ایک منٹ یار پچھلا پہلے بنا لا چل ادھر منہ کر تو ادھر منہ کر او ادھر لا بناواں گے ادھر لا بناواں بابا جی تسی ہیرو ہندی منو بڑے لوگ نے بابا جی فلم ہٹ پرانی کیویں ہوگی میں دسو فلم ہٹ ہو جائے اچھا بعد لوکاں نے پوسٹر ویکھنے نے تے ٹکٹاں بڑا سارے ویکھنی ہیں پوسٹر تے ہاں اندر بھاویں ککھ بھی نہ ہوے اچھا ایک واری پبلک اندر ہونی چاہیے پبلک اندر ہو جائے تے 15-20 منٹ بعد تسی دی اندر فلم دیکھنے گیا فلم دے حسینوں کے نخرے ٹکٹ لا کے 3 گھنٹے بیٹھے رہے کوئی کڑی نہیں آئی فلم باہر آ کے کہنا تھی لکھا باہر حسینوں کے نخرے اندر کڑی کوئی نہیں وہ کہتے پائے انہوں نے نخرے سر نہیں آئی ادھر آؤ اور میرا گانا گانا ہاتھا جات پاؤ گانا گائیے ہاتھا جات پاؤ کیا پشپا پشپا یاد کرو بپور ماشی کلا یاد کرو بپور ماشی کلا تمہارے ہاتھ میں جو میں نے پرساد دیا تھا تمہارے ہاتھ میں جو میں نے پرساد دیا تھا وہ میرے پچھلے نے مجھے دیا تھا سین ہونا چاہیے بیٹا بات کامیاب ہو جائے گی بابا جی گانے بھی بڑے اچھے نے اسی موسی کار ہے جی گانا ہٹ ہو جائے گانے تو جن کہو اچھا نے گانا سنا دو میرے ہاتھ سے ہاتھ کیا گیا دل تیرے ساتھ کیا گیا بہت اچھے اچھا میں اچھا جی میں تینوں اس گل کی داد دینا چاہنا پستول اندر پیا پیر صاحب کوئی جلالی کراؤ کام ختم ہو گئی بس ایسا ہی ہوتا ہے مرے پر پیر بھی جا کے ڈانس اچھا کرنا ہوں گا بابا جی ڈانس آنا ہے 2 منٹ میں میرے نے بابا جی پوسٹر بنا لو پوسٹر ایک منٹ دیر پہلے دنیا چینل یار میں دنیا کرنے یار خسرے نے پالیا 5-6 بند خسرے نے رل کے نا بڑے پیار نال لاڈ نال بنگال کا خسرا بھائی جی جتھے تسی ٹائی لائی اتنے کوڑا سٹی دا ٹائی ایسی لائی کہ پتہ لگے دیکھنے والوں کہ اس کو اگے منہ ہے کہ کی ہے نہیں نہیں ٹائی دیکھو تسی ٹائی دا نشان ہے بھائی جی اتنے نو نہ ویکھو تھلے نہیں ویکھو جناب بیڑا ہے ہویا پیا کی کر آیا اپنی پھپھی دا کرتا پاڑ کے آپ نو آ گئی پھڑے تیرا آئے کدھر
ਤੁਹਾਡੇ ਸਾਹਮਣੇ ਕਿਹੜਾ ਮਕਾਨ ਸੀ? ਸਾਡੇ ਸ਼ਰੀਕਾ ਦਾ ਮਕਾਨ ਦੇਖਦੇ ਆ ਪੀਰੋ ਮੁਰਸ਼ਾ ਸਹੂਲਤ ਦਿੱਤੀ ਉਹਨਾਂ ਨੇ ਸਾਨੂੰ। ਤੁਹਾਡੇ ਸਾਹਮਣੇ ਕਿਹੜਾ ਮਕਾਨ ਸੀ? ਸ਼ਰੀਕਾ ਦਾ। ਸ਼ਰੀਕਾ ਦੇ ਸਾਹਮਣੇ ਕਿਹੜਾ ਮਕਾਨ ਸੀ? ਸਾਡਾ। ਉਹ ਡਿੱਗਾ ਤੁਹਾਡਾ ਡਿੱਗ ਪਿਆ ਪੀਰਾ ਪੇਰਾ ਕੱਖ ਨਾ ਰਵੇ। ਹੀਰੋਇਨਾਂ ਨੇ ਇਹ ਗੱਲਾਂ ਕੱਢ ਕੇ ਲਾਲਚ ਦਿੱਤੇ। ਅੱਛਾ ਬਈ ਪੀਰਾ ਸਿਰਮੇ ਦੀਆਂ ਟਿਕਟਾਂ ਬਲੈਕ ਕਰਨਾ ਤੇਰਾ ਬੇੜਾ ਗਰਕ ਹੋਵੇ। ਆਹ ਕੀ ਕੀਤਾ ਪੀਰਾ ਸਾਡੇ ਨਾਲ ਸੁਣ ਦਿੱਤਾ ਤੈਨੂੰ ਲੈ ਪਾਉਲਾ ਨੂੰ ਆਖਦਿਆ ਘੁਮਿਆਰਾ ਤੈਨੂੰ ਇਹਨਾਂ ਖੋਤਿਆਂ ਦਾ ਕੋਈ ਖਿਆਲ ਨਹੀਂ। ਇਹ ਕੌਣ ਹੈ? ਬਾਂਦਰਾਂ ਦਾ ਪੀਟੀ ਮਾਸਟਰ ਉਹ ਕੌਣ ਹੈ ਤੂੰ ਬਾਬਾ? ਐਤਰਾਮ ਕਰ ਆਪਣੇ ਮਾਸਟਰ ਦਾ। ਵਾਲ ਕਿਉਂ ਨੀ ਕਟਾਉਂਦਾ? ਤੈਨੂੰ ਕਿਸੇ ਨੇ ਆਖਿਆ ਵੀ ਇਹਦੇ ਸਟਰਾਬਰੀ ਲੱਗਣੀ? ਸਟਰਾਬਰੀ ਨੀ ਹੁੰਦੀ, ਸਟਰਾਬਰੀ। ਭਾਵੇਂ ਨਹੀਂ ਖਾਧੀ ਨਾ ਤੇ ਆਉਂਦਾ ਸੀ। ਬੱਚੇ ਪੈਦਾ ਹੁੰਦੇ ਨੇ ਕੋਈ ਨਾਨਕਿਆਂ ਦੇ ਘਰ, ਕੋਈ ਹਾਸਪਿਟਲ ਪੈਦਾ ਹੁੰਦਾ, ਕੋਈ ਆਪਣੇ ਘਰ ਪੈਦਾ ਹੁੰਦਾ। ਇਹ ਭਲਾ ਕਿੱਥੇ ਪੈਦਾ ਹੋਇਆ ਸਰਕਾਰ? ਜਿੱਥੇ ਲਿਖਿਆ ਹੁੰਦਾ ਸਵਾਲ ਹੀ ਪੈਦਾ ਨੀ ਹੁੰਦਾ। ਔਰ ਵੇਖ ਲੋ ਕੈਸੀ ਗੱਲ ਠੀਕ ਹੈ ਕਿ ਨਹੀਂ? ਮਕਾਨ ਸਾਡਾ ਹੀ ਸੁੱਟ ਦਿੱਤਾ ਬਾਬਾ। ਸੁਣਿਓ, ਇਹ ਤੇ ਦੁਨੀਆਦਾਰੀ ਦਾ ਅਸੂਲ ਹੈ ਕਿ ਕਿਸੇ ਵਾਸਤੇ ਬੈੜਾ ਮੰਗੋਗੇ ਆਪਣੇ ਵਾਸਤੇ ਬੈੜਾ ਹੋ ਜਾਏਗਾ, ਕਿਸੇ ਵਾਸਤੇ ਚੰਗਾ ਮੰਗੋਗੇ ਤੁਹਾਡੇ ਵਾਸਤੇ ਚੰਗਾ ਹੋ ਜਾਏਗਾ। ਵੇਖੋ ਜੀ, ਇਮਾਨ ਔਰ ਯਕੀਨ ਦੀ ਗੱਲ ਹੈ। ਬੰਦੇ ਕੋਲ ਮੰਗੋਗੇ ਤੇ ਬੰਦੇ ਬੰਦੇ ਕੋਲ ਮੰਗਣਾ ਪਏਗਾ, ਅੱਲਾਹ ਕੋਲ ਮੰਗੋਗੇ ਤੇ ਕਿਸੇ ਕੋਲ ਨੀ ਮੰਗਣਾ ਪਏਗਾ। ਜਨਾਬ 75 ਰੁਪਏ ਦਾ ਬਾਜ਼ਾਰੋਂ ਮਿਲਦਾ, ਪੈਰੋਂ ਫੜ ਕੇ ਕਮੋਟ ਚ ਫੇਰੀ ਦਾ ਇਹੋ ਜਿਹੇ ਭਲਵਾਨ ਕੁਸ਼ਤੀਆਂ ਘੁਲਦੇ ਨੇ। ਕੁਸ਼ਤੀ ਢਹਿ ਜਾਂਦੇ ਨੇ, ਇੱਕ ਭਲਵਾਨ ਦੀ ਟਹਿਣਾ ਹੀ ਦੋ ਘੁਲਦੇ ਨੇ ਤੇ ਹੌਸਲਾ ਵੀ ਟਾਲ ਲੈਂਦੇ ਨੇ। ਕੁਸ਼ਤੀ ਢਹਿ ਕੇ ਰੋਣ ਹੀ ਲੱਗ ਪਿਆ। ਅਸੀਂ ਕੱਟਾ ਢਾਉਣਾ ਸੀ ਯਤੀਮਾਂ ਨੇ, ਨਿੱਕੇ ਹੁੰਦੇ ਪਿਓ ਮਰ ਗਿਆ, ਖੁਰਾਕ ਹੀ ਨੀ ਲੱਭੀ। ਜਿਹੜਾ ਜਿਹਨੇ ਮੈਨੂੰ ਚਾਇਆ ਦੇਸੀ ਘਿਓ ਦੀਆਂ ਮੁਰਗ ਦੀਆਂ ਕੜਾਹੀਆਂ ਖਾਂਦਾ, ਮੈਂ ਵੱਡੀ ਭੈਣ ਵੱਲੋਂ ਮਸਾਂ ਦੀ ਦਾਲ ਪੀ ਕੇ ਆਇਆ। ਨਿੱਕੇ ਹੁੰਦੇ ਪਿਓ ਮਰ ਗਿਆ, ਮਾਂ ਨੇ ਦੂਸਰਾ ਹੱਥ ਨਿਕਾਹ ਕਰ ਲਿਆ ਸੈਂਡੋ ਸੱਪਾਂ ਵਾਲੇ ਨਾਲ। ਉਹ ਮਜਮਾ ਲਾ ਕੇ ਸਾਨੇ ਦਾ ਤੇਲ ਵੇਚਦੀ ਲੋਕਾਂ ਨਾਲ ਬਹਿਸ ਕਰਕੇ। ਨਿੱਕਾ ਭਰਾ ਸੀ, ਬੜਾ ਮਾਣ ਸੀਗਾ, ਵੱਡਾ ਹੋ ਕੇ ਬਾਹ ਬਣੇਗਾ, ਉਹ ਖੁਸਰਾ ਨਿਕਲਾਇਆ। ਕਿੱਥੇ ਹੁੰਦਾ ਅੱਜ ਕੱਲ? ਨਾਲ ਹੀ ਖਲੋਤਾ ਨੇ ਮੁੱਛਾਂ ਬਣਾ ਕੇ ਛੋਟੇ ਛੋਟੇ ਬਾਲ ਲਿਆਉਂਦੇ। ਇਹੋ ਜਿਹੇ ਬਾਬੇ ਨਾ, ਇਹੋ ਜਿਹੇ ਬਾਬੇ ਆਪਣੇ ਘਰ ਦੇ ਬੂਹੇ ਅੱਗੇ ਬੈਠੇ ਰੋਈ ਜਾਂਦੇ, ਪੁੱਛੋ ਤਾਂ ਕੀ ਹੋਇਆ।